ਵਿੱਚ ਵੜ ਜਾ, ਤਾਂ ਪੈਰ ਮਾਰ ਵਿੱਚ ਵੜ ਕੇ, ਦਸਤਾ ਮਾਰ ਤੱਕ ਘੁਮਾ ਕੇ ਕੰਡੇ ਆਮਲਾ ਦਾ। ਕੁਛ ਹੈ ਸਹੀ, ਗੁੱਪ ਗੁੱਪ ਕਰਦੀ ਕਈ ਨਾ ਫਸਾਲੀ ਵਿੱਚ। ਜੁੱਤੀ ਲਾ ਲਾ, ਪੈਰ ਮਾਰ ਵਿੱਚ। ਆ ਵੇਖ, ਆ ਆਏ ਆਏ ਆਇਆ। ਫੜ ਜੇ, ਵਾਰੀ ਸਾਰੀ ਲੰਘ ਗਈ, ਆਪਾਂ ਟਾਈਮ ਨਾਲ ਆ ਜਾਂਦੇ। बिस्मिल्लाहिर्रहमानिर्रहीम। अस्सलाम वालेकुम दोस्तों, की हाल चाल है? ठीक ठाक, उम्मीद करदा सारे दोस्त ठीक ठाक होंगे, खैरियत ना होंगे। साडे यूट्यूब चैनल ਨੂੰ ਮਾਰੋ ਸਬਸਕ੍ਰਾਈਬ ਤੇ ਸ਼ੁਰੂ ਕਰਦੇ ਹਾਂ ਅੱਜ ਦੀ ਮਜ਼ੇਦਾਰ ਵੀਡੀਓ। ਕੱਲ ਥ੍ਰੈਸ਼ਰ ਲਾਈ ਸੀ, ਕਣਕ ਕੱਢੀ ਸੀ ਤੇ ਮਾਸ਼ਾਅੱਲਾ ਢਾਲ ਲਿਪਣੀ ਸੀ। ਅਸੀਂ ਕਾ ਜਨਰੇਟਰ ਚਲਾ ਕੇ ਲਿਪਦੇ ਹਾਂ ਤੇ ਅੱਲਾ ਕਰੇ ਪਾਣੀ ਦੀ ਵਾਰੀ ਸਾਡੀ ਤੇ ਨਹਿਰ 'ਚ ਪਾਣੀ ਆ ਗਿਆ। ਮੋਗੇ ਤੇ ਆਏ ਸੀ, ਮੋਗਾ ਸ਼ੋਗਾ ਚੈੱਕ ਕੀਤਾ, ਸਾਫ਼ ਆ। ਤੇ ਹੁਣ ਚੱਲਦੇ ਹਾਂ ਜਾ ਕੇ ਅੱਗੇ ਦੀ ਸੂਰਤ ਹਾਲ ਵੇਖਦੇ ਹਾਂ ਕੀ ਆ। ਨਹਿਰ 'ਚ ਪਾਣੀ ਥੋੜਾ ਵਾ, ਅੱਧੇ ਦੀ ਨਹਿਰ, ਅੱਲਾ ਦਾ ਸ਼ੁਕਰ ਹੈ ਚਲੋ ਜਨਰੇਟਰ ਚਲਾਉਣ ਤੋਂ ਤੇ ਬਚ ਗਏ। ਧੜ ਵੀ ਲਿਪੀ ਜਾਣੀ ਹੈ, ਕੋਈ ਖੱਤਾ ਵੀ ਪਾਣੀ ਦਾ ਭਰ ਜਾਏਗਾ। ਚੱਲਦੇ ਹਾਂ ਜਾ ਕੇ ਅੱਗੇ ਦੀ ਸੂਰਤ ਹਾਲ ਵੇਖਦੇ ਹਾਂ। ਪਾਣੀ ਤੇ ਰਲ ਗਿਆ ਵਾ, ਬਟ ਉਹ ਛੱਡ। ਆਹੋ ਆਹੋ, ਆ ਜਾ ਆ ਜਾ। ਟੋਕ ਡੂੰਗੀ ਕੱਟੋ ਬੜੀ ਹੈ ਕਿ ਹਜੇ ਕੀ ਚੱਕ ਕੇ ਲਿਆਉਣਾ ਚੱਕਰ ਤੇ ਜਾ ਪਹਿਲੇ ਪੱਲੀ ਲੈ ਆ। ਧੜ ਦੇ ਸਾਡਾਂ ਦੇ ਫੇਰੇ ਵੀ ਲੱਗ ਗਏ ਆ, ਧੜ ਬਣ ਗਈ ਮਾਸ਼ਾਅੱਲਾ। ਪਾਣੀ ਪੈਂਦਾ ਪਿਆ ਉਧਰੋਂ। ਕੁਛ ਧੜ ਰਹਿ ਗਈ ਆ, ਕੁਛ ਧੜ ਭਰ ਗਈ ਆ। ਧੜ ਭਰਦੀ ਆ, ਪਾਣੀ ਪੈਂਦਾ ਸਾਰਾ ਤੇ ਫਿਰ ਧੜ ਲਿਪਦੇ ਆ। ਇਹ ਕੀ ਬਣਾਉਂਦੇ ਪਏ ਆ? ਗੱਪ ਬਣਾਉਂਦੇ ਪਏ ਆ, ਧੜ ਤੇ ਪਾਉਣੀ। ਲਓ ਜੀ, ਸ਼ਮੀਰ ਤੇ ਨਾਰਨ ਗਾਰਾ ਧੜ ਦੇ ਉੱਤੇ ਪਾਉਣ ਵਾਸਤੇ। ਸ਼ਾਬਾਸ਼। ਚੌਰੀ ਪਾਣੀ ਉੱਥੇ ਕਿੱਥੋਂ ਪੂਰਾ ਕਰੇ? ਚੌਥਾ ਭਰ ਕੇ ਦਿੱਤੀ ਤੁਹਾਨੂੰ, ਪਾਣੀ ਪੀ ਗਿਆ ਵਾਣ ਮੈਂ ਕਰਾਂ। ਸ਼ਾਬਾਸ਼, ਬਣਾ ਜਿੱਥੇ ਬਣਾਉਣਾ। ਧੜ ਤੇ ਪਾਣੀ ਮਾਰਦਾ ਇੱਕ ਵਾਰੀ। ਚੱਲ ਸ਼ਾਬਾਸ਼, ਤੂੰ ਕੀ ਵੇਖਦਾ ਵਾ? ਸਿੱਟ ਤੂੰ ਵੀ ਪਾਣੀ। ਇੱਥੇ ਮਾਰ ਸਾਰੀ ਤੇ ਪਾ ਦੇ ਇੱਕ ਵਾਰੀ ਮਿੱਟੀ ਏਦਾਂ, ਫਿਰ ਤਗੜੀ ਕਰਦੀ। ਉਹ ਚਲਾ ਗਿਆ, ਚੱਲ ਫੜ ਪਲੇਟ ਫੜ ਕੇ ਤੂੰ ਵੀ ਲੱਗ ਜਾ ਨਾਲ। ਪਲੇਟ ਖਾਣੇ
ਕਹਿੰਦਾ ਅੱਛਾ ਫਿਰ ਸ਼ਾਮ ਨੂੰ ਆਵੇ ਫਿਰ ਪੁੱਛਾਂਗੇ ਫਿਰ ਇੱਥੇ ਰਹੀਏ ਜੇ ਕੁਝ ਦਾ ਕੋਈ ਜਾਏਗਾ इधर आ जगह थोड़ी जी रही इतने सेट आप इधर देख प्लेट ਨਾਲ ਕਿੰਨੀ ਜਾਂਦੀ ਹੈ टाइम हो गया 2 बजे का जनरेटर पिया साडा इत्थे मोटरसाइकिल खड़ा वा ते माशाल्लाह धड़ साडी लिपी गई है घर चलते हैं जाके खाना खाना खाने काम शाम फाइनल हो गया बाकी हुण पानी भी लग गया 2 खत्ते भर गए ते बाकी पानी शाम नूं पुछया वा वेखदे आं भी होर किन्ना पीछा हुंदा